अपने को डिफाइंड है सीखा कि प्लैनेट मार्स के दो मून्स आ नाम होते दे देते फोबोस एंड डेलमस. फोबोस का टाइम पीरियड गिवन सीखा थे उधर ऑर्बिटल रेडियस उधर बिहाफ तो ने मास मार्स का मास कैलकुलेट करने क्या सी वो अपना कल मेरे कल पार्ट कंप्लीट हो गया. सेकंड पार्ट जो ने किया वा अज्यूम दैट अर्थ एंड मार्स मूव इन अ सर्कुलर ऑर्बिट अराउंड द सन. दोनों दे दोनों सर्कुलर ऑर्बिट से सन दे अराउंड मूव कर दे विद द मार्टियन ऑर्बिट. यानी मार्स ते सन दे विच ऑर्बिटल रेडियस आ ठीक है दैट बीइंग 1.52 टाइम्स द ऑर्बिटल रेडियस ऑफ अर्थ ठीक है. ते व्हाट इज द लेंथ ऑफ मार्टियन ईयर इन डेज. मतलब मार्स दे उत्ते उदे एक साल दी लेंथ किन्नी हुंदी है. मतलब उदा टाइम पीरियड ऑफ रेवोल्यूशन तुसी कैलकुलेट करना और गिवन रेडियस आ. थोड़ा जा दो चीजां नु लिंक करो ठीक है कि भी आपा वेरिएबल दो लिंक केड़े कर रहे हैं ठीक है. उन्हें एक बारी मैथमेटिकल दसदा पिया समझ लियो. उन्हें डिफाइन अपन ने किया कि भी तुहाडे कोल जिहड़ा मार्स हैगा ठीक है उहदा ऑर्बिटल रेडियस जिहड़ा होएगा. मतलब उत्ते जे आपां आ डिफाइन करिए कि सन दे अराउंड आपां दो लोकेशंस लैके चलिए ते उन्हें आपां नूं डिफाइन कर दिता कि भी एक रेडियस अर्थ का एक रेडियस मेरे को जिहड़ा ऑर्बिटल रेडियस जिहड़ा मार्स का आ जाएगा सन दे नाल. और क्वेश्चन जो ने ये कहा कि भी जिहड़ा मार्स का रेडियस होएगा ये 1.52 टाइम्स होएगा as compared to the radius of energy earth ठीक है. earth का radius sun के around sun already पता हुआ that is equal to 1 astronomical unit distance between sun and earth ठीक है. यानी earth की location आप define करते पे आप एक बोल ऐसा चु mass की location ते आ अपने को non variable है क्या वैसे. उन्होंने क्या किया बच्चे उन्हें अपन क्या की थी then what would be the length of Martian year in days दे विच कर दियो. मतलब टाइम पीरियड ऑफ मास कैलकुलेट करना क्या ये निकल समझ आई. यस सर. यस सर. वेरिएबल तुसी फाइंड आउट करना जे मैं इनू इहदे नाल लिंक करना. हुण सोचण वाली गल है कि भी मेरे को केड़ा फार्मूला जिन्ना इन मैं लिंक करा ते आपां हुणी कैपलर दा थर्ड लॉ पढ़िया. कैपलर दे थर्ड लॉ च सी ये क्या सीगा कि भी टी स्क्वायर डायरेक्टली टू आर क्यूब ते जे मैं प्रोपोर्शनैलिटी हटा के कांस्टेंट कोई लगा देवां एक बारी इसनु मार्स वास्ते डिफाइन कर दियो एक बारी इनु तुसी अर्थ ले डिफाइन कर दियो ठीक है. ते जे मैं रेशियो एदी डिफाइन करांगा ते आ मेरे को कांस्टेंट जेड़ा ए निकल जाना. अल्टीमेट टीएम ते टीई ते आरएम ते आई आ चार वेरिएबल लिंक करदे हां ते अपना फार्मूला बन जाएगा टीएम इक्वल टू आरएम बाय आरई दा एदी पावर 3/2 into TE square the root मैं तो बोलते square खत्म कर लिया नाली into आ जाएगा TE. क्या formula clear है. yes ठीक है जी. मुझे ये देख बच्चे जेतु सी यार time period करना अर्थ तो time period सांप बता दा 365 days आ ठीक है. ये तो मतलब ये दी value मेरे को 365 days ताल आ रहे हैं क्योंकि ना question क्या कि भी time period days दे बच्चे define कर दियो. ਇਹਦਾ ਮਤਲਬ ਜੇ ਤੇ ਵੈਲਿਊ ਪੁੱਟ ਅਪ ਕਰਕੇ ਚਲੀਏ ਤੇ ਆਪਣੇ ਕੋਲ ਆ ਚੀਜ਼ ਬਣ ਗਈ TM equal to 365 into RM ਦੀ ਵੈਲਿਊ ਮੇਰੇ ਕੋਲ ਗਿਵਨ ਆ 1.52 RE over RE ਅਰੇ ਸਾਰੇ ਦੀ ਪਾਵਰ 3/2 RE ਕੈਨਸਲ ਕਰ ਲਓ ਤੇ ਮਤਲਬ ਆਪਣੇ ਕੋਲ ਜਿਹੜੀ ਇੱਥੇ ਵੈਲਿਊ ਬਚ ਗਈ ਉਹ ਆ ਜਾਏਗੀ ਜੀ TM equal to 365 into 1.52 ਦੀ ਪਾਵਰ 3/2 1.23 1.23 1.52 3 1.2 3 1.5 to the cube निकाल के उधर स्क्वायर रूट कर देना उधर बहुत लंबा काम हो जाऊगा. सुनो हुन गल ध्यान ना एदा सब तो इजीियर मेथड जेड़ा हुंदा ओए हुंदा कि इथे लॉग टेबल यूज होना वा जे तुहानू लॉग टेबल यूज करना आंदा होवे ते फिर एदी कैलकुलेशन जेड़ी इस तो अगे ओ इजी हो जाएगी. क्या लॉग टेबल सिखिया केमिस्ट्री च. नो सर. नो सर.
केमिस्ट्री ਦੇ ਚ ਤੁਹਾਨੂੰ ਇਲੈਕਟ੍ਰੋਕੈਮਿਸਟਰੀ ਕਰਾਈ ਹੋਊਗੀ ਕਿ ਨਹੀਂ ਨਹੀਂ ਨੋ ਸਰ ਨੋ ਸਰ ਨੋ ਸਰ ਅੱਛਾ ਚਲੋ ਜਾਂ ਫਿਰ ਮੈਂ ਹੀ ਤੁਹਾਨੂੰ ਲੌਗ ਟੇਬਲ ਸਿਖਾਉਂਗਾ ਜਿਹਦਾ ਆਪਾਂ ਟ੍ਰਿਗਨੋਮੈਟ੍ਰਿਕ ਟੇਬਲ ਦੇਖਦੇ ਇਹਦੇ ਲੌਗ ਟੇਬਲ ਆਣਾ ਵਾ ਠੀਕ ਹੈ ਫਿਰ ਲੌਗ ਟੇਬਲ ਦੇ ਨਾਲ ਇਹਦੀ ਕੈਲਕੂਲੇਸ਼ਨ ਬਹੁਤ ਈਜ਼ੀ ਹੈ ਮੈਂ ਸਿਰਫ ਇਸਲੇ ਰੂਲ ਦੱਸਣ ਲੱਗਿਆ ਲੌਗ ਟੇਬਲ ਇਸ ਮੂਮੈਂਟ ਤੇ ਮੇਰੇ ਕੋਲ ਅਵੇਲੇਬਲ ਨਹੀਂ ਠੀਕ ਹੈ ਫਿਰ ਮੈਂ ਤੁਹਾਨੂੰ ਲੌਗ ਟੇਬਲ ਭੇਜਾਂਗਾ ਇੱਕ ਵਾਰੀ ਸਾਰਿਆਂ ਨੂੰ ਫਿਰ ਲੌਗ ਟੇਬਲ ਦੇਖਣਾ ਸਿਖਾ ਦੇਣਾ ਇੱਕ ਵਾਰੀ ਰੂਲ ਸਿੱਖ ਲਿਓ ਲੌਗ ਲੌਗ ਦੇ ਕੁਝ ਰੂਲ ਆ ਬੇਟਾ ਸਾਡੇ ਕੋਲ ਜੇ ਐਸ ਐਚ ਅਸੀਂ ਟ੍ਰਿਗਨੋਮੈਟ੍ਰਿਕ ਟੇਬਲ ਨੂੰ ਦੇਖਦੇ ਨਾ ਜਿਹ ਚ ਆਪਾਂ ਕਹਿੰਦੇ ਟੈਨ ਥੀਟਾ ਸਾਈਨ ਥੀਟਾ ਜਾਂ ਕੋਸ ਥੀਟਾ ਦੀ ਵੈਲਿਊ ਟੇਬਲ ਚੋਂ ਲੋਕੇਟ ਕਰਦੇ ਆ ਸੇਮ ਇਦਾਂ ਕਿਸੇ ਵੀ ਨੰਬਰ ਦਾ ਅਸੀਂ ਲੌਗ ਜਿਹੜਾ ਵਾ ਉਹ ਲੌਗਰਿਥਮਿਕ ਟੇਬਲ ਚੋਂ ਅਸੀਂ ਦੇਖੀਦਾ ਉਹਦੇ ਲਈ ਕੁਝ ਸਟੈਂਡਰਡ ਰੂਲਸ ਨੇ ਠੀਕ ਹੈ ਕਿਹੜੇ ਕਿਹੜੇ ਇੱਕ ਨੂੰ ਦੱਸ ਦੇਣਾ ਇੱਕ ਰੂਲ ਆਂਦਾ ਜਿਹੜੇ ਆਈਸੀਐਸਸੀ ਵਾਲੇ ਨੇ ਉਹਨਾਂ ਨੇ ਪੜ੍ਹੇ ਹੋਏ ਆ ਕੋਈ ਮੈਨੂੰ ਭੁੱਲ ਗਿਆ ਆਈਸੀਐਸਸੀ ਵਾਲੇ ਹੋ ਤੁਸੀਂ ਤਾਂ ਪੜ੍ਹਿਆ ਵਾ ਲੌਗ ਟੇਬਲ ਹੈ ਨਾ ਹੈ 9th ਮੈਂ ਪੜ੍ਹਿਆ ਸੀ ਪੜ੍ਹਿਆ ਵਾ ਬਿਲਕੁਲ ਪੜ੍ਹਿਆ ਵਾ ਮੈਨੂੰ ਆ ਗਿਆ ਜਿੱਤਾ ਕਿ ਆਈਸੀਐਸਸੀ ਵਾਲੇ ਸਾਰਿਆਂ ਨੇ ਪੜ੍ਹਿਆ ਹੋਇਆ ਲੌਗ ਟੇਬਲ ਯਾਦ ਹੈ ਨਾ ਸਾਰਿਆਂ ਨੂੰ ਨਹੀਂ ਸਰ ਨੋ ਸਰ ਨੋ ਸਰ ਕਿਉਂ ਨੋ ਸਰ ਚਲੋ ਕਰਾਵਾਂਗੇ ਆਪਾਂ ਸਾਰਿਆਂ ਨੂੰ ਕਰਾਵਾਂ ਲੌਗ ਐਮ ਇਨਟੂ ਐਨ ਇਹਨੂੰ ਅਸੀਂ ਪ੍ਰੋਡਕਟ ਰੂਲ ਆਫ ਲੌਗ ਕਹਿੰਦੇ ਆ ਇਹਦੀ ਮਤਲਬ ਇਹਦੀ ਟਰਮ ਹੋਏਗੀ ਲੌਗ ਆਫ ਐਮ ਪਲੱਸ ਲੌਗ ਆਫ ਐਨ ਲੌਗ ਐਮ ਤੇ ਲੌਗ ਐਨ ਦੇ ਸੈਪਰੇਟ ਲੌਗ ਲੈ ਕੇ ਠੀਕ ਹੈ ਉਹਦੀ ਐਡੀਸ਼ਨ ਦਾ ਰਿਜ਼ਲਟ ਜਿਹੜਾ ਹੋਏਗਾ ਤੇ ਇਹਦੀ ਪ੍ਰੋਡਕਟ ਦਾ ਜਿਹੜਾ ਰਿਜ਼ਲਟ ਹੋਏਗਾ ਉਹ ਵੀ ਇਕੁਇਵਲੈਂਟ ਹੁੰਦਾ ਬੇਟਾ ਸੈਕਿੰਡ ਰੂਲ ਹੁੰਦਾ ਲੌਗ ਆਫ ਐਮ ਬਾਈ ਐਨ ਇਹਨੂੰ ਡਿਵੀਜ਼ਨ ਰੂਲ ਕਹਿੰਦੇ ਕਿ ਆ ਜਾਏਗਾ ਲੌਗ ਐਮ ਮਾਈਨਸ ਲੌਗ ਐਨ ਮਤਲਬ ਦੋਨੋਂ ਇੰਟਰਕਨਵਰਟੇਬਲ ਹੈ ਲੌਗ ਐਮ ਪਲੱਸ ਲੌਗ ਐਨ ਹੋਏਗਾ ਉਹਨੂੰ ਪ੍ਰੋਡਕਟ ਫਾਰਮ ਡਿਫਰੈਂਸ ਹੋਵੇ ਤਾਂ ਅਸੀਂ ਉਹਨੂੰ ਕਹਿੰਦਾ ਡਿਵੀਜ਼ਨ ਫਾਰਮ ਚ ਲਿਖ ਸਕਦੇ ਹਾਂ ਤੇ ਥਰਡ ਤੇ ਲਾਸਟ ਆਪਾਂ ਨੂੰ ਜਿਹੜਾ ਰੂਲ ਆਣਾ ਲੌਗ ਆਫ ਐਮ ਪਾਵਰ ਐਨ ਪਾਵਰ ਫਾਰਮ ਚ ਆ ਜਾਏ ਇਹਨੂੰ ਅਸੀਂ ਕਹਿੰਦੇ ਜੀ ਐਨ ਟਾਈਮਸ ਦਾ ਲੌਗ ਆਫ ਐਮ ਆ ਜਾਏਗਾ ਆਹ ਬਸ ਤਿੰਨ ਰੂਲਸ ਨੇ ਜਿਹੜੇ ਸਾਡੇ ਕੋਲ ਕੈਲਕੂਲੇਸ਼ਨ ਨੂੰ ਸਿੰਪਲੀਫਾਈ ਕਰਨ ਲਈ ਅਸੀਂ ਯੂਜ਼ ਕਰਾਂਗੇ ਠੀਕ ਹੈ ਇਸ ਤੋਂ ਬਾਅਦ ਲੌਗ ਤੋਂ ਬਾਅਦ ਫਿਰ ਇਹਦਾ ਐਂਟੀ ਲੌਗ ਵੀ ਆਣਾ ਵਾ ਯਾਨੀ ਦੋ ਚੀਜ਼ਾਂ ਸਾਨੂੰ ਆਉਂਦੀਆਂ ਹੁਣ ਲੌਗ ਤੇ ਐਂਟੀ ਲੌਗ ਫਿਰ ਆ ਨੂਮੈਰੀਕਲ ਦੀ ਕੈਲਕੂਲੇਸ਼ਨ ਬਹੁਤ ਈਜ਼ੀ ਹੋ ਜਾਂਦੀ ਹੈ ਠੀਕ ਹੈ ਫਿਰ ਕੋਈ ਮੈਨੂੰ ਇਹ ਨਹੀਂ ਕਰਨਾ ਪਏਗਾ ਹੁਣ ਇੱਥੇ ਜੇ ਮੰਨ ਲਓ ਪਾਵਰ 5/7 ਹੁੰਦੀ ਠੀਕ ਹੈ ਫਿਰ ਆਪਾਂ ਨੂੰ ਸੋਲਵ ਕਿੱਥੋਂ ਕਰਨਾ ਬਹਿਣਾ ਸੀ ਇਸ ਲਈ ਜਦੋਂ ਵੀ ਇਸ ਟਾਈਪ ਦੀ ਕੋਈ ਕੰਪਲੈਕਸ ਪਾਵਰ ਆਉਂਦੀ ਆ ਇਹਨੂੰ ਸੋਲਵ ਕਰਨ ਲਈ ਸਭ ਤੋਂ ਈਜ਼ੀਅਰ ਮੈਥਡ ਇਹ ਹੋਏਗਾ ਕਿ ਯੂ ਆਰ ਯੂਜ਼ਿੰਗ ਦਾ ਲੌਗ ਟੇਬਲ ਇਹਨੀ ਗੱਲ ਸਮਝ ਲੱਗੀ ਯੈਸ ਸਰ ਯੈਸ ਸਰ ਸਿਰਫ ਲੌਗ ਲਗਾ ਕੇ ਦਿਖਾਣਾ ਲੱਗਿਆ ਬੇਟਾ ਲੌਗ ਵੈਲਿਊਜ਼ ਜਿਹੜੀਆਂ ਨੇ ਉਹ ਇੱਕ ਵਾਰੀ ਟੇਬਲ ਭੇਜਾਂਗਾ ਫਿਰ ਆਪਾਂ ਉਸ ਚੀਜ਼ ਨੂੰ ਕਰਾਂਗੇ ਇਹਦੇ ਅੰਦਰ ਜੇ ਹੁਣ ਆਪਾਂ ਲੌਗ ਇਹਨੂੰ ਲੈ ਕੇ ਸੋਲਵ ਕਰਨਾ ਤੇ ਆਪਾਂ ਇਹਨੂੰ ਬੇਟਾ ਇਸ ਵੇ ਨਾਲ ਅਪਲਾਈ ਕਰਾਂਗੇ ਟੇਕਿੰਗ ਲੌਗ ਔਨ ਬੋਥ ਸਾਈਡਸ taking log on both sides dono sides ka log le lo yani log of tm theek hai tn da log yani t da log lavange time period wala aur idhro is sari term da log log of 365 into 1.52 power 3/2 theek hai to sab to pehla itthe rule jada log m into n da ban gaya clear hai ni gal yes sir ਸਰ ਮੈਨੂੰ ਇੱਕ ਮਿੰਟ ਦਿਓ ਬੇਟਾ ਮੈਨੂੰ ਕੋਈ ਕੰਮ ਭੁੱਲ ਗਿਆ ਸੀ ਇੱਥੇ ਕਰ ਰਿਹਾ ਨਾਲ ਨਾਲ ਕੰਟੀਨਿਊ ਲੋੜ ਹੀ ਤਾਂ ਫਿਰ ਮੈਂ ਤੁਹਾਨੂੰ ਰੋਕਾਂਗਾ ਹੁਣ ਜੇ ਇੱਥੇ ਲੌਗ ਲਗਾਈਏ ਇੱਕ ਮਿੰਟ ਚਲੋ ਕੰਟੀਨਿਊ ਕਰ ਰਿਹਾ ਫਿਰ ਮੈਂ ਵਿੱਚ ਜੇ ਲੋੜ ਹੋਈ ਤਾਂ ਪੌਜ਼ ਦਵਾਂਗਾ ਇੱਕ ਸੈਕਿੰਡ ਲਈ ਹੁਣ ਇੱਥੇ ਜੇ ਨੂੰ ਆਪਾਂ ਅਪਲਾਈ ਕਰੀਏ ਰੂਲ ਇੱਥੇ ਆਪਣੇ ਕੋਲ ਤੇ ਇੱਥੇ ਆਪਣੇ ਕੋਲ ਕੰਡੀਸ਼ਨ ਇਹ ਆ ਜਾਂਦੀ ਲੌਗ ਐਮ ਇਨਟੂ ਐਨ ਤੇ ਲੌਗ ਐਮ ਇਨਟੂ ਐਨ ਨੂੰ ਤੁਸੀਂ ਜਿਹੜਾ ਐਸ ਐਚ ਹੈਲੋ ਸੌਰੀ ਬੱਚੇ ਹੁਣ ਜੇ ਇੱਥੇ ਲੌਗ ਅਪਲਾਈ ਕਰੀਏ ਤੇ ਆਪਣੀ ਕੰਡੀਸ਼ਨ ਆ ਜਾਏਗੀ ਲੌਗ ਆਫ 365 ਇਹਨੀ ਟਰਮ ਨੂੰ ਐਮ ਪੜ ਲਓ ਪਲੱਸ ਆ ਜਾਏਗਾ ਸਾਡੇ ਕੋਲ ਲੌਗ ਆਫ 1.52 ਪਾਵਰ 3/2 ਯਾਨੀ ਆ ਸਾਰੀ ਟਰਮ ਨੂੰ ਅਸੀਂ ਐਨ ਪੜ ਲਿਆ ਕਿ ਇਹਨੀ ਚੀਜ਼ ਕਲੀਅਰ ਆ ਪਹਿਲਾਂ ਯੈਸ ਸਰ ਉਸ ਤੋਂ
ਪਰ ਹੁਣ ਜੇ ਆਪਾਂ ਇਹਦੇ ਪਾਵਰ ਸਿੰਪਲੀਫਾਈ ਕਰਨੀ ਆ ਤੇ ਇਹਦੇ ਤੇ ਫਾਰਮੂਲਾ ਨੈਕਸਟ ਆਪਣਾ ਪਾਵਰ ਫਾਰਮ ਲੱਗ ਜਾਏਗੀ ਲੌਗ ਐਮ ਪਾਵਰ ਐਨ ਹੋਏ ਤੇ ਐਨ ਲੌਗ ਐਮ ਲਿਖ ਸਕਦਾ ਯਾਨੀ ਨੈਕਸਟ ਲਾਈਨ ਚ ਆਪਾਂ ਇਹਨੂੰ ਜੇ ਸੋਲਵ ਕਰੀਏ ਤੇ ਆਪਣੀ ਟਰਮ ਬਣ ਜਾਏਗੀ ਲੌਗ ਆਫ 365 ਫਸਟ ਟਾਈਮ ਕਰਦੇ ਆ ਮੇ ਬੀ ਆਪਾਂ ਨੂੰ ਥੋੜਾ ਔਖਾ ਲੱਗ ਸਕਦਾ ਬਟ ਸਭ ਤੋਂ ਈਜ਼ੀਅਰ ਮੈਥਡ ਹੋਏਗਾ ਲੌਗ ਟੇਬਲ ਦਾ ਯੂਜ਼ ਕਰਨਾ ਠੀਕ ਹੈ ਪਲੱਸ ਆ ਜਾਏਗਾ 3/2 ਆਫ ਲੌਗ ਆਫ 1.5 ਯਾਨੀ ਇਸ ਤੋਂ ਅੱਗੇ ਜੇ ਮੈਂ ਸੋਲਵ ਕਰਨਾ ਤਾਂ ਮੈਨੂੰ ਪਹਿਲਾਂ ਲੌਗ ਟੇਬਲ ਆਂਦਾ ਹੋਣਾ ਚਾਹੀਦਾ ਜੇ ਇੱਥੇ ਤੱਕ ਦੇ ਕਿਸੇ ਸਟੈਪ 'ਚ ਡਾਊਟ ਤੇ ਬੋਲੋ ਜੇ ਇੰਨਾ ਕਲੀਅਰ ਆ ਫਿਰ ਇਹਨੂੰ ਕੰਪਲੀਟ ਕਰਾਂਗੇ ਪਹਿਲਾਂ ਲੌਗ ਟੇਬਲ ਦੇਖਣਾ ਸਿੱਖਾਂਗੇ ਠੀਕ ਹੈ ਇੰਨਾ ਕਲੀਅਰ ਆ ਸਾਰਿਆਂ ਨੂੰ ਯੈਸ ਸਰ ਕਲੀਅਰ ਹੋ ਜੂ ਇਹਨਾਂ ਹਾਂਜੀ ਸਰ ਯੈਸ ਸਰ ਇਹਦਾ ਇਹਨੂੰ ਆਪਾਂ ਇੱਥੇ ਪੌਜ਼ ਦੇ ਰਹੇ ਹਾਂ ਠੀਕ ਹੈ ਨਿਊਮੈਰੀਕਲ ਕੰਪਲੀਟ ਕਰਾਂਗੇ ਆਫਟਰ ਲੌਗ ਟੇਬਲ ਨੈਕਸਟ ਨਿਊਮੈਰੀਕਲ ਆਪਾਂ ਕੰਪਲੀਟ ਕਰੀਏ ਜਲਦੀ ਜਲਦੀ ਥੋੜਾ ਹੁਣ ਚੱਲੂਗੇ ਜੀ ਪੜ੍ਹੀਏ ਜਲਦੀ ਜਲਦੀ ਜੀ ਲਾਸਟ ਨਿਊਮੈਰੀਕਲ ਸੀਗਾ ਜਿਹੜਾ ਉਹਦੀ ਸਟੇਟਮੈਂਟ ਪੜ੍ਹ ਲਓ ਇੱਕ ਵਾਰੀ ਹਾਂਜੀ ਲਾਸਟ ਉਹਨੇ ਆਪਾਂ ਨੇ ਕਿਹਾ ਸੀਗਾ ਇਫ ਏ ਸੈਟੇਲਾਈਟ ਇਜ਼ ਮੂਵਿੰਗ ਸੋਰੀ ਇਫ ਏ ਸੈਟੇਲਾਈਟ ਇਜ਼ ਰਿਵੋਲਵਿੰਗ ਅਰਾਊਂਡ ਏ ਪਲੈਨਟ ਆਫ ਮਾਸ ਐਮ ਇਨ ਐਨ ਅਲਿਪਟੀਕਲ ਆਰਬਿਟ ਆਪਾਂ ਕੈਪਲਰ ਦਾ ਫਸਟ ਲਾਅ ਪੜ੍ਹਿਆ ਉਹ 'ਚ ਗੱਲ ਕਰਕੇ ਹਟੇ ਹਾਂ ਕਿ ਵੀ ਪਲੈਨਟ ਅਲਿਪਟੀਕਲ ਆਰਬਿਟ 'ਚ ਮੂਵ ਕਰਦਾ ਉਹਨੇ ਕਿਹਾ ਜੀ ਜੇ ਸੈਟੇਲਾਈਟ ਕਿਸੇ ਪਲੈਨਟ ਦੇ ਅਰਾਊਂਡ ਅਲਿਪਟੀਕਲ ਆਰਬਿਟ 'ਚ ਮੂਵ ਕਰਦਾ ਆਪ ਸੈਮੀ ਮੇਜਰ ਐਕਸਿਸ ਠੀਕ ਹੈ ਸੈਮੀ ਮੇਜਰ ਐਕਸਿਸ ਦਾ ਰੇਡੀਅਸ ਉਹਨੇ ਏ ਡਿਫਾਈਨ ਕੀਤਾ ਵਾ ਬੇਟਾ ਸੈਮੀ ਮੇਜਰ ਐਕਸਿਸ ਮੀਨ ਮੇਜਰ ਐਕਸਿਸ ਦਾ ਹਾਫ ਡਿਸਟੈਂਸ ਜਿਹੜਾ ਉਹਨੇ ਉਹਨੂੰ ਏ ਡਿਫਾਈਨ ਕੀਤਾ ਉਹਨੇ ਕਿਹਾ ਸ਼ੋ ਦੈਟ ਆਰਬਿਟਲ ਵੈਲੋਸਿਟੀ ਜਾਂ ਸਪੀਡ ਆਫ ਦਾ ਸੈਟੇਲਾਈਟ ਵੈਨ ਇਟ ਇਜ਼ ਐਟ ਏ ਡਿਸਟੈਂਸ ਆਰ ਫਰੋਮ ਦਾ ਫੋਕਸ ਵਿਲ ਬੀ ਗਿਵਨ ਬਾਏ ਯਾਨੀ ਜੇ ਪੁੱਤ ਇਹਨੂੰ ਫਿਗਰ ਵਾਈਜ਼ ਸੋਚੀਏ ਥੋੜ੍ਹਾ ਜਿਹਾ ਕੁਐਸਚਨ ਸਮਝਿਓ ਕਿ ਆਉਣਾ ਪਹਿਲਾਂ ਉਹਨੇ ਆਪਣੇ ਨਿਊਮੈਰੀਕਲ 'ਚ ਕਿਹਾ ਕਿ ਪਲੈਨਟ ਦੇ ਅਰਾਊਂਡ ਠੀਕ ਹੈ ਪਲੈਨਟ ਦੇ ਅਰਾਊਂਡ ਜਿਹੜਾ ਮੈਂ ਕੋਲ ਅੱਗੇ ਆਪਾਂ ਗੱਲ ਕੀਤੀ ਸੀ ਸਨ ਦੇ ਅਰਾਊਂਡ ਪਲੈਨਟ ਮੂਵ ਕਰਦਾ ਹੁਣ ਉਹਨੇ ਕਹਿਤਾ ਪਲੈਨਟ ਦੇ ਅਰਾਊਂਡ ਸੈਟੇਲਾਈਟ ਮੂਵ ਕਰਦਾ ਕਿਆ ਇੰਨੀ ਗੱਲ ਕਲੀਅਰ ਆ ਯੈਸ ਸਰ ਉਹਨੇ ਆਪਣੇ ਕੁਐਸਚਨ 'ਚ ਕਿਹਾ ਵਾ ਕਿ ਕਿਸੇ ਵੀ ਇਨਸਟੈਂਟ ਤੇ ਆਹ ਜਿਹੜਾ ਮੇਰਾ ਮੇਜਰ ਐਕਸਿਸ ਹੈਗਾ ਇਹਦਾ ਇੰਨਾ ਪੋਰਸ਼ਨ ਲੈ ਲੈਣਾ ਤੇ ਇਹ ਸੈਮੀ ਮੇਜਰ ਐਕਸਿਸ ਬਣ ਗਿਆ ਤੇ ਉਹਨੇ ਡਿਫਾਈਨ ਕੀਤਾ ਕਿ ਸੈਮੀ ਮੇਜਰ ਐਕਸਿਸ ਦਾ ਡਿਸਟੈਂਸ ਜਿਹੜਾ ਵਾ ਆਹ ਮੇਰੇ ਕੋਲ ਉਹਨੇ ਏ ਡਿਫਾਈਨ ਕੀਤਾ ਵਾ ਠੀਕ ਹੈ ਔਨ ਆਈਦਰ ਸਾਈਡ ਤੁਸੀਂ ਕਿਤੇ ਵੀ ਡਿਸਟੈਂਸ ਦੇ ਦਿਓ ਇਹਦੀ ਲੈਂਥ ਉਹਨੇ ਏ ਡਿਫਾਈਨ ਕੀਤੀ ਆ ਠੀਕ ਹੈ ਜਦੋਂ ਸੈਟੇਲਾਈਟ ਆਹ ਪੁਆਇੰਟ ਤੇ ਆ ਜਦੋਂ ਸੈਟੇਲਾਈਟ ਮੇਰਾ ਇਸ ਪੁਆਇੰਟ ਤੇ ਆ ਤੇ ਪਲੈਨਟ ਮੇਰਾ ਆਪਾਂ ਇਹਦੇ ਇਸ ਪੋਜੀਸ਼ਨ ਤੇ ਕੰਸੀਡਰ ਕਰਕੇ ਚੱਲੀਏ ਇਹਦਾ ਡਿਸਟੈਂਸ ਉਹਨੇ ਏ ਕਿਹਾ ਵਾ ਮੁੜ ਕੇ ਉਹਨੇ ਇਹ ਕਿਹਾ ਜੀ ਸ਼ੋ ਦੈਟ ਆਰਬਿਟਲ ਵੈਲੋਸਿਟੀ ਜਾਂ ਸਪੀਡ ਆਫ ਸੈਟੇਲਾਈਟ ਵੈਨ ਇਟ ਇਜ਼ ਐਟ ਏ ਡਿਸਟੈਂਸ ਆਰ ਫਰੋਮ ਦਾ ਫੋਕਸ ਠੀਕ ਹੈ ਵਿਲ ਬੀ ਗਿਵਨ ਬਾਈ ਦਿਸ ਰਿਲੇਸ਼ਨ ਯਾਨੀ ਤੁਸੀਂ ਪ੍ਰੂਵ ਆ ਕਰਨਾ ਉਹ ਤੇ ਸਿਰਫ ਸਟੇਟਮੈਂਟ ਆ ਠੀਕ ਹੈ ਤੁਹਾਡੇ ਕੁਐਸਚਨ ਈਜ਼ੀ ਹੈਗਾ ਵੀ ਸਕੇਅਰ ਇਕੁਅਲ ਟੂ ਜੀ ਐਮ ਇਨ ਟੂ 2/r ਮਾਈਨਸ 1/a ਜਦੋਂ ਪਲੈਨਟ ਆ ਕਿਸੇ ਪੁਆਇੰਟ ਦੇ ਉੱਤੇ ਹੋਏਗਾ ਸੋਰੀ ਜਦੋਂ ਸੈਟੇਲਾਈਟ ਮੇਰੇ ਕੋਲ ਆ ਕਿਸੇ ਪੁਆਇੰਟ ਦੇ ਉੱਤੇ ਹੋਏਗਾ ਇਹਦਾ ਡਿਸਟੈਂਸ ਜੇ ਇਸ ਵੇਲੇ ਇਥੋਂ ਆਰ ਲੱਗ ਕੇ ਚੱਲਾ ਉਹਨੇ ਕਿਹਾ ਜੀ ਇਸ ਮੂਵਮੈਂਟ ਤੇ ਸੈਟੇਲਾਈਟ ਦੀ ਜਿਹੜੀ ਵੈਲੋਸਿਟੀ ਹੋਏਗੀ ਇਸ ਪੁਆਇੰਟ ਦੇ ਉੱਤੇ ਇਸ ਪੁਆਇੰਟ ਤੇ ਸੈਟੇਲਾਈਟ ਦੀ ਜਿਹੜੀ ਵੈਲੋਸਿਟੀ ਆ ਉਹ ਪ੍ਰੂਵ ਕਰੋ ਕਿ ਇਹਦੇ ਇਕੁਅਲ ਆਣੀ ਆ ਕਿਆ ਸਟੇਟਮੈਂਟ ਸਮਝ ਆਈ ਪਹਿਲੋਂ ਹਾਂਜੀ ਸਰ ਹੁਣ ਉਹਨੇ ਆਪਣੇ ਕੁਐਸਚਨ 'ਚ ਜਿਹੜੀ ਆਪਾਂ ਨੂੰ ਆਹ ਕੰਡੀਸ਼ਨ ਪੁੱਛੀ ਆ ਇਹ 'ਚ ਸਿਰਫ ਇੱਕ ਬੇਸਿਕ ਕਨਸੈਪਟ ਆਪਾਂ ਨੂੰ ਆਉਣਾ ਚਾਹੀਦਾ ਕਿ ਜਦੋਂ ਪਲੈਨਟ ਅਰਾਊਂਡ ਦਾ ਸਨ ਸੈਟੇਲਾਈਟ ਕਿਸੇ ਵੇਲੇ ਬੋਲਣ 'ਚ ਵਰਡ ਪਲੈਨਟ ਆ ਜਾਂਦਾ ਉਹ ਧਿਆਨ ਰੱਖਿਓ ਜਦੋਂ ਸੈਟੇਲਾਈਟ ਅਰਾਊਂਡ ਦਾ ਪਲੈਨਟ ਮੂਵ ਕਰਦਾ ਪਿਆ ਅਸੀਂ ਕਹਿੰਦੇ ਜੀ ਉਹਦੀ ਟੋਟਲ ਐਨਰਜੀ ਉਹਦਾ ਟੋਟਲ ਮੋਮੈਂਟਮ ਉਹਦਾ ਟੋਟਲ ਐਂਗੂਲਰ ਮੋਮੈਂਟਮ ਦੇ ਰਿਮੇਨ ਕੰਜ਼ਰਵ ਜੇ ਪਲੈਨਟ ਦੀ ਟੋਟਲ ਮੇਰੇ ਕੋਲ ਐਨਰਜੀ ਕੰਜ਼ਰਵਡ ਆ ਇਹਨਾਂ ਜਿੰਨੀ ਐਨਰਜੀ ਉਹਦੀ ਇਸ ਪੋਜੀਸ਼ਨ ਤੇ ਹੋਏਗੀ ਤੇ ਜਿੰਨੀ ਐਨਰਜੀ ਉਹਦੀ ਇਸ ਪੋਜੀਸ਼ਨ ਤੇ ਆ ਦੈਟ ਰਿਮੇਨ ਟੂ ਬੀ ਕਹਿੰਦਾ ਜੀ ਸੇਮ ਮੈਂ ਹਿੰਟ ਦਵਾਂਗਾ ਟ੍ਰਾਈ ਤੁਹਾਡੇ ਕੋਲੋਂ ਕਰਾਵਾਂਗਾ ਇਹਨਾਂ ਜੇ ਇਸ ਪੁਆਇੰਟ ਤੇ ਮੈਂ ਉਹਦੀ ਟੋਟਲ ਐਨਰਜੀ ਲਿਖਾਂ
है ना, जे मैं टोटल एनर्जी इस सैटेलाइट दी इस एस पॉइंट ते लिखा ते वी नो दैट टोटल एनर्जी ऑफ सैटेलाइट, टोटल एनर्जी ऑफ सैटेलाइट इदी वैल्यू नो डिफाइन करिए ते फार्मूला सेगा माइनस जी एमएम बाय 2r। क्या फार्मूला क्लियर है किथों ले रहे हैं आर, इन्हों नहीं कह रहे हजे मैं जनरल फॉर्मूला लिखा कि जेड़ा सैटेलाइट आर डिस्टेंस ते होएगा ओदी टोटल एनर्जी ई दे बराबर आंदी, आ ओदा फार्मूला वा। क्या इन्नी गल समझ लग रही पहलों? यस सर। अपना सैटेलाइट जदों एस एच इस एस पॉइंट ते होएगा ते इहदे सेमी मेजर एक्सिस दी लेंथ जिहड़ी आ ओ ए आ जू, यानी प्लैनेट तो सैटेलाइट दा डिस्टेंस ए डिफाइंड हो जू। आ वैल्यू क्लियर आ? लॉजिकली दिमाग च बने जे मैं इस पॉइंट ते भी टोटल एनर्जी आर दी फॉर्म च लिख दवां ते आ एनर्जी एस ते ते आ वाली एनर्जी जिहड़ी एस डैश पोजीशन ते आएगी है ना, एनर्जी टोटल आपस च इक्वल आ, माइनस जी एम एम बाय टू ए जी एस ते आई ते माइनस जी एम एम बाय टू आर जी एस डैश ते आई, वो आपस इक्वल है। पर मैं एनर्जी दिया दो वैल्यूज नू इक्वेट करके कनेटिक वेलोसिटी नहीं कढ पावांगा, वेलोसिटी दी फॉर्म च जाण वास्ते असीं ये कह रहे हैं कि तुसीं एस पॉइंट एस डैश पॉइंट दे उत्ते एनर्जी दिया दो फॉर्म्स लै लो कि भी इत्थे एनर्जी कनेटिक ते पोटेंशियल दी फॉर्म च लिखा ताकि कनेटिक एनर्जी दे विचों मैं वेलोसिटी नू चुक पावांगा। क्या इन्नी गल समझ लगदी पई? यस सर। यस सर। ਉਹ ਤੇ ਜਿਹੜੀ ਚੀਜ਼ ਬੋਲਦਾ ਪਿਆ ਇਹ ਇਸ ਲਈ ਡਿਫਾਈਨ ਕਰ ਰਿਹਾ ਕਿ ਵੀ ਤੁਹਾਨੂੰ ਇੰਨਾ ਲੌਜੀਕ ਕਲੀਅਰ ਹੋਵੇ ਆਪਾਂ ਕੀ ਕਰੀਏ ਜਿੰਨਾ ਮੇਰੀ ਵੈਲੋਸਿਟੀ ਨਿਕਲ ਪਾਵੇ, ਮਤਲਬ ਇਹ ਕਨਸੈਪਟ ਦਿਮਾਗ 'ਚ ਕੀ ਆਉਣਾ ਚਾਹੀਦਾ ਕਿ ਟੋਟਲ ਐਨਰਜੀ ਐਟ ਆਲ ਦਾ ਪੋਜੀਸ਼ਨ ਰਿਮੇਨ ਕਨਜ਼ਰਵ, ਤੇ ਫਿਰ ਟੋਟਲ ਐਨਰਜੀ ਆਪਾਂ ਇੱਕ ਵਾਰੀ ਐਸ ਪੁਆਇੰਟ ਤੇ ਡਿਫਾਈਨ ਕੀਤੀ, ਇੱਕ ਵਾਰੀ ਐਸ ਡੈਸ਼ ਤੇ ਲੈ ਲਓ ਜਿਹੜੀ ਕਿ ਆਰ ਡਿਸਟੈਂਸ ਤੇ ਆ, ਤੇ ਇੱਥੇ ਐਨਰਜੀ ਡਿਫਾਈਨ ਕਰਨ ਲੱਗੇ ਉਹਨੂੰ ਕਿਨੈਟਿਕ ਪੋਟੈਂਸ਼ੀਅਲ ਦੀ ਫਾਰਮ ਦੇ ਦਿਓ ਤਾਂ ਕਿ ਵੈਲੋਸਿਟੀ ਵਾਲੀ ਵੈਲਿਊ 'ਚ ਬਣ ਪਾਵੇ, ਇਸ ਲਈ ਆ ਡਿਫਾਈਨ ਕਰ ਰਹੇ ਟੋਟਲ ਐਨਰਜੀ, टोटल एनर्जी एट एस डैश ठीक है इज गिवन बाय एदी वैल्यू डिफाइन कर दो की आ जाएगी ते ओनु ई डैश कितना पया और वो आ जाएगी मेरे को किनेटिक एनर्जी प्लस पोटेंशियल एनर्जी। किनेटिक एनर्जी का फार्मूला हाफ एम वी स्क्वायर है क्योंकि वी स्क्वायर कढ़ना वा इसलिए इस फॉर्म च लिखदा पया, इनू जी एम एम बाय 2r नहीं लिखिया क्योंकि वेलोसिटी कढ़नी आ इसलिए वेलोसिटी दी फॉर्म च किनेटिक एनर्जी लिखांगे। और पोटेंशियल एनर्जी का फॉर्मूला होंगे माइनस जी एम एम बाय आर, इस वेले जिहड़े पॉइंट ते सैटेलाइट आ उहदा इस प्लैनेट तो डिस्टेंस आर आ इसलिए इत्थे आर डिफाइन करदा पिया। क्या वेरिएबल समय लग रहे? यस सर। यस सर। हां जिन्नी टोटल एनर्जी मेरे कोल एस डैश ते तो जिन्नी टोटल एनर्जी मेरी एस ते आ दोनों ने इक्वेट कर दो, यानी जे नु नेक्स्ट लाइन च डिफाइन करिए क्या पे आ कह रहे हैं अकॉर्डिंग टू प्रिंसिपल ऑफ कंजर्वेशन ऑफ एनर्जी ठीक है जी, ई शुड बी इक्वल टू ई डैश ते दोनों वैल्यू इक्वेट करिए ते अपने को वैल्यू आ जाएगी माइनस जी एम एम बाय 2a इक्वल टू हाफ एम वी स्क्वायर माइनस जी एम एम बाय r, इहदे विचों स्मॉल m अपना सारे चो कैंसिल हो जाना ठीक है, बाकी टर्म नु रीअरेंज करके अपना वेलोसिटी कढ़नी, सो इसलिए वेलोसिटी वाली टर्म इत्थे रख लो, ओदे लई इहनु सॉल्व करिए तां अपने को टर्म की बन जाएगी माइनस जी एम बाय 2a इक्वल टू इधर आ जाएगा जी वी स्क्वायर माइनस 2gm ये तो इन्हों एडजस्ट कर दो वी स्क्वायर बाय 2 सी ते इधर माइनस जी एम बाय आर आई की पा जाओगे ਇਹਦਾ ਲੈ ਲਓ ਚਲੋ ਆਟਾ ਲੈ ਕੇ ਆਈਏ ਪਲੱਸ ਜੀ ਐਮ ਬਾਈ ਆਰ ਇਹ ਤੋਂ ਬਣਾ ਦੇਣਾ ਨੂੰ ਇਕੁਅਲ ਟੂ ਵੀ ਸਕੁਅਰ ਬਾਈ 2 ਆਟਾ ਮੰਨ ਲਈ ਤੇ ਆਪਾਂ ਜਿਹੜਾ ਵੀ ਸਕੁਅਰ ਬਣਾਣਾ ਠੀਕ ਹੈ ਜੀ ਉਹਦੇ ਲਈ 2 ਐਡਜਸਟ ਕਰੋ ਤੇ ਜੀ ਐਮ ਆਪਣੇ ਕੋਲ ਬਾਹਰ ਕੱਢੋ ਤੇ ਆਪਣੀ ਟਰਮ ਦੇਖੋ ਕੀ ਬਣਦੀ ਪਈ ਇੱਥੇ ਕਰ ਰਹੇ ਨੇ ਕੰਪਲੀਟ ਦੇਰਪੋਰ ਆਪਣੇ ਕੋਲ ਇਤੋਂ ਵੀ ਸਕੁਅਰ ਕੱਢ ਲਓ ਤੇ ਆਪਣੀ ਵੀ ਸਕੁਅਰ ਦੀ ਵੈਲਿਊ ਦੇਖੋ ਬੇਟਾ ਕਿੰਨੀ ਆ ਜਾਏਗੀ ਵੀ ਸਕੁਅਰ ਆ ਜਾਣਾ ਜੀ ਆਪਣੇ ਕੋਲ ਕਿੰਨਾ ਆ ਗਿਆ ਮਾਈਨਸ ਜੀ ਐਮ ਬਾਈ ਏ ਠੀਕ ਹੈ ਆ 2 ਐਡਜਸਟ ਕਰ ਲਓ 2 ਨਾਲ 2 ਇਧਰੋਂ ਕੈਨਸਲ ਹੋ ਕੇ ਆਪਣੀ ਵੈਲਿਊ ਬਣ ਗਈ ਮਾਈਨਸ ਜੀ ਐਮ ਬਾਈ ਏ ਪਲੱਸ ਆ ਗਿਆ ਆਪਣੇ ਕੋਲ
कितना जी 2gm/r क्लियर है सर कैमरा जेड़ा उधर करियो माता बाजी ठीक है ते एदे विचो gm बाहर रख लो ते अपने को देयर को 20 स्क्वायर दी वैल्यू बना दो 20 स्क्वायर आ जाएगा gm बाहर कडिए ते टर्म बन जानी अपनी 2/r माइनस 1/a आ मेरे को 20 स्क्वायर दी वैल्यू जेड़ी उन्हें प्रूव करनो कि आ डेवलप हो जाएगी क्लियर है यस सर यस सर क्या न्यूमेरिकल दी स्टेटमेंट दे अकॉर्डिंगली न्यूमेरिकल क्लियर आ सारे नु यस सर यस सर यस सर चलो